Okay, ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ੍ਰੀ ਅਕਾਲ। ਥੈਂਕ ਯੂ ਤੁਸੀਂ ਇੱਥੇ ਆਏ ਤੇ ਗੁਰਦੁਆਰੇ ਦੇ ਮੇਰੇ ਕੋਲ ਬੈਠੇ ਹਾਂ ਇੰਟਰਵਿਊ ਲਈ ਜਿਹੜਾ ਮੈਂ ਤੁਹਾਨੂੰ ਪ੍ਰੋਜੈਕਟ ਦੱਸਿਆ ਸੀ ਪੰਜਾਬੀ ਕੈਨੇਡੀਅਨ ਲੈਗੇਸੀ ਪ੍ਰੋਜੈਕਟ ਲਈ। ਫਰਸਟ ਕੁਐਸਚਨ ਹੈ ਤੁਹਾਡਾ ਨਾਂ ਕੀ ਹੈ? ਸਵਰਨ ਸਿੰਘ ਪਤਾਰਾ। ਓਕੇ, ਤੁਹਾਡਾ ਡੇਟ ਆਫ ਬਰਥ ਕੀ ਹੈ? April 25th 48। ਓਕੇ, ਤੁਹਾਡਾ ਜਨਮ ਦਿਨ ਕਿੱਥੇ, ਤੁਹਾਡਾ ਜਨਮ ਕਿੱਥੇ ਹੋਇਆ ਸੀ? ਇੰਡੀਆ ਦੇ ਵਿੱਚ। ਓਕੇ, ਕਿੱਥੇ ਇੰਡੀਆ 'ਚ? ਇੰਡੀਆ ਪਤਾਰੇ ਦੇ ਵਿੱਚ। ਓਕੇ, ਪੰਜਾਬ ਦੇ ਵਿੱਚ? ਪੰਜਾਬ 'ਚ ਜਾ। ਓਕੇ, ਤੁਸੀਂ ਕਿੰਦਾ ਫੈਸਲਾ ਬਣਾਇਆ ਕੈਨੇਡਾ ਨੂੰ ਆਉਣ ਲਈ? ਸਾਡੇ ਭੂਆ ਇੱਥੇ ਸੀਗੀ, ਭੂਆ ਨੇ ਸਾਡੇ ਡੈਡੀ ਨੂੰ ਸਪੋਂਸਰ ਕੀਤਾ। ਉਹ ਆਏ 66 ਦੇ ਵਿੱਚ ਅਤੇ ਫਿਰ ਸਾਡੇ ਡੈਡੀ ਨੇ ਸਾਨੂੰ ਸਪੋਂਸਰ ਕੀਤਾ। ਦੈਨ ਮੈਂ, ਮੇਰਾ ਬ੍ਰਦਰ, ਸਿਸਟਰ ਅਤੇ ਮਦਰ, ਅਤੇ ਅਸੀਂ 68 ਮਾਰਚ 'ਚ ਅਰਲੀ ਮਾਰਚ 'ਚ ਆਏ ਹਾਂ। ਅਤੇ ਅਸੀਂ ਆ ਕੇ ਭੂਆ ਦੇ ਕੋਲ ਰਹੇ ਹਾਂ 68 ਤੋਂ 70 ਤਾਈਂ ਮੈਂ ਉੱਥੇ ਰਿਹਾ। ਫਿਰ 70 'ਚ ਉੱਥੇ ਮਿਲ ਬਲੋ ਅਪ ਹੋ ਗਈ ਸੀ, ਨੋ ਜੌਬ ਦੇਅਰ। ਸੋ ਮੇਰੇ ਡੈਡੀ ਨੇ ਮੈਨੂੰ ਕਾਲ ਕੀਤੀ ਵੀ ਤੂੰ ਇੱਥੇ ਆ, ਸਾਨੂੰ ਪ੍ਰੋਬਲਮ ਹੈ ਟਰੈਵਲਿੰਗ ਕਰਨ ਦੀ, ਨੋ ਕਾਰ ਹੈ। ਸੋ 70 ਦੇ ਵਿੱਚ ਮੈਂ ਫਿਰ ਇੱਥੇ ਆਇਆ। ਆਉਂਦੇ ਨੂੰ ਮੈਨੂੰ ਡੈਡੀ ਨੇ ਕਾਰ ਲੈ ਕੇ ਦਿੱਤੀ। I was 24 years old when he bought a car for me. And so that was my big day. ਅਤੇ ਫਿਰ ਬਸ ਉਦੋਂ ਦੇ ਇੱਥੇ ਆ 3-4 ਵਾਰੀ ਉੱਦਾਂ I quit work here, go back to Vancouver, Lake Cochin, go back there again. Quit work and go back to Okanagan, but no, come back, always come back. Quit 3 times and always come back. This is the best ever my life in this town. ਓਕੇ, ਜਦੋਂ ਤੁਸੀਂ ਆਏ ਤਾਂ ਕਿਹੜੇ ਸਾਲ ਤੁਸੀਂ ਆਏ ਸੀ? 68 ਦੇ ਵਿੱਚ। ਓਕੇ, 68 ਤੁਸੀਂ ਕਿੰਨੇ ਈਅਰ ਓਲਡ ਸੀ ਉਦੋਂ? 18. ਓਕੇ, ਤੁਹਾਨੂੰ ਚੇਤਾ ਤੁਸੀਂ ਕਿਹੜੇ ਰਾਹਦਾਰੀ ਆਏ ਸੀ? ਤੁਸੀਂ ਪੰਜਾਬ ਤੋਂ ਕੀ ਕਿੰਦਾ ਆਏ ਸੀ? ਦਿੱਲੀ ਤੋਂ ਟੋਕੀਓ ਤੋਂ ਵੈਨਕੂਵਰ ਤੋਂ ਵਿਕਟੋਰੀਆ ਤੋਂ ਫਿਰ ਸਾਡਾ ਫੁੱਫੜ ਕਾਰ 'ਚ ਲੈਣ ਆਇਆ ਸੀ। ਓਕੇ, ਤੁਸੀਂ ਤੁਹਾਡਾ ਪਲੇਨ ਵੈਨਕੂਵਰ 'ਚ ਲੈਂਡ ਕਰਕੇ ਫਿਰ ਵਿਕਟੋਰੀਆ ਨਾਲ ਪਲੇਨ ਚਲੇ ਗਏ ਸੀ? ਉੱਥੋਂ ਪਲੇਨ ਚੇਂਜ ਕੀਤਾ ਸੀ, ਛੋਟਾ ਪਲੇਨ। ਓਕੇ, ਫਿਰ ਤੁਹਾਡੇ ਫੁੱਫੜ ਨੇ ਤੁਹਾਨੂੰ ਵਿਕਟੋਰੀਆ ਏਅਰਪੋਰਟ ਤੋਂ ਚੱਕਿਆ? ਵਿਕਟੋਰੀਆ ਏਅਰਪੋਰਟ ਤੋਂ ਚੱਕਿਆ, ਹਾਂ। ਓਕੇ, ਉਹ ਕਿਹੜਾ ਮੰਥ ਸੀ? ਮਾਰਚ। ਓਕੇ, ਉਦੋਂ weather ਕਿੰਨਾ ਦਾ ਸੀ? It was cold, ਠੰਡ ਸੀਗੀ, ਪਰ ਇੰਨੀ ਨਹੀਂ ਸੀ। ਉੱਧਰ ਲੇਕ 'ਤੇ ਨਹੀਂ ਸੀ ਇੰਨੀ ਠੰਡ ਹੁੰਦੀ, ਪਰ it's cold, raining, not snowing but rain. It's cold. Okay. ਠੰਡ ਕਾਫੀ ਸੀ। Okay. ਨਾ ਇੰਡੀਆ ਨਾਲੋਂ ਤਾਂ ਜ਼ਿਆਦਾ ਸੀ ਇੱਥੇ। ਤੁਹਾਨੂੰ ਕਿੰਦਾ ਪਹਿਲਾ ਕੈਨੇਡਾ ਲੱਗਾ, ਪਹਿਲੀ ਵਾਰ ਦੇਖਿਆ? Hard. ਅਸੀਂ ਪਹਿਲਾਂ ਹਫ਼ਤਾ ਭਰ ਤਾਂ ਕੁਛ ਨਹੀਂ ਕੀਤਾ, ਬਸ people come and see us, meet everybody, all the relatives, ਉਹਨਾਂ ਦੇ friend. ਜਦੋਂ ਫਿਰ ਬਾਅਦ 'ਚ ਥੋੜ੍ਹਾ ਕੁ ਚਿਰ ਫਿਰ ਕਹਿੰਦੇ ਕੰਮ ਕਰੋ। ਫਿਰ ਅਸੀਂ ਸ਼ਿੰਗਲ ਮਿਲ 'ਚ ਕੰਮ 'ਤੇ ਲੱਗ ਗਏ, ਅਤੇ ਸ਼ਿੰਗਲ ਮਿਲ 'ਚ ਇੱਕ ਦਿਨ ਮੀਂਹ ਜ਼ਿਆਦਾ ਪਵੇ ਤਾਂ ਬਹੁਤ ਜ਼ਿਆਦਾ ਠੰਡ ਸੀ, ਅਤੇ ਮੈਂ ਉਹਨਾਂ ਨੂੰ ਕਹਿ ਦਿੱਤਾ, ਮੈਂ ਕਿਹਾ ਮੈਂ ਨਹੀਂ ਕੰਮ ਕਰਨਾ, my hands getting cold, so I want to go home. So they drive me home, the bus, and then come home. My pooha get mad. They ਕਹਿੰਦੀ ਇੱਦਾਂ ਨਹੀਂ, ਤੈਨੂੰ ਕੰਮ ਕਰਨਾ ਪੈਣਾ ਹੈ। It's pretty hard days. Learn hard way. ਪਰ ਹੌਲੀ ਹੌਲੀ ਪਤਾ ਲੱਗ ਗਿਆ। Young ਸੀ ਉਦੋਂ, 18-year-old, you don't know anything, especially when you come from India. Learn hard way. Yeah. Good. Yeah.
ਤੇ ਫਿਰ ਜਿਹੜੇ ਤੁਹਾਡੇ ਪਹਿਲਾ 5 ਸਾਲ ਸੀਗੇ ਉਹ ਫਿਰ hard ਸੀ, full of difficulty? But it's really difficult. It's, especially uh, not a 5 2 years, 68 to 69. And 69, I just don't want to stay here. I go back to England, see my sister, and stay there a month. I come back. After that, I work about 6-7 months in Lake Hodgson. After that, it happened that Mel blew up. Then I was not doing anything. And so when Dad calls, he said, "You better come here." So that's the day I just catch a bus, come here. So your mom and dad were living in Donald? Yeah. Okay. I was in a Donald. Okay, but none of their kids were there? No, no. Okay. My mom and dad, they are just two of them. Okay. And I came here March, maybe 27 or 26 March. So I work here. It's really hard first 5-6 months. Never, it's hard work. Never work in a mill, lumber mill. Used to work in a shingle mill. So it's good experience. Slowly learn something, then change. Okay. ਇੱਥੇ ਲਾਈਫ ਗੋਲਡਨ ਦੇ ਵਿੱਚ ਡੋਨਾਲਡ ਦੇ ਵਿੱਚ ਜੋ ਤੁਸੀਂ ਰਹਿੰਦੇ ਸੀ ਉੱਥੇ ਲਾਈਫ ਕਿੰਦਾਂ ਦੀ ਸੀਗੀ? ਲਾਈਕ ਵੀਕਐਂਡ ਦੇ ਲੋਕੀ ਕੀ ਕਰਦੇ ਹੁੰਦੇ ਸੀ? Weekend is just like a mela. It's so fun. Everybody get together, just go out on a lake or just playing card, get together, and it's weekends are really fun. Even like you stay at mela ਦੇ ਵਿੱਚ ਹੀ ਸਾਰੇ ਰਹਿੰਦੇ ਸੀ। ਜੀ ਆਪਣਿਆਂ ਦਾ ਸਾਰੇ ਕੰਮ ਕਰਦੇ ਸੀ ਆਪਣਿਆਂ ਦੇ ਨਾਲ। It wasn't that bad. It's really good. Okay. Although ਇੱਥੇ in the Punjabi, in the grocery, ਕੱਪੜੇ in the ਚੀਜ਼ਾਂ ਮਿਲ ਜਾਂਦੀਆਂ ਸੀ? ਪੰਜਾਬੀ ਕੱਪੜੇ ਤਾਂ ਨਹੀਂ ਸੀ ਮਿਲਦੇ। ਗਰੋਸਰੀ ਇੱਥੇ ਜੋ ਦੀ ਸਟੋਰ ਹੁੰਦੀ ਸੀ ਉਹਨੂੰ ਕਹਿੰਦੇ ਹੁੰਦੇ ਸੀਗੇ, ਉਹ ਲਿਆ ਦਿੰਦਾ ਸੀ। ਜਾਂ ਫਿਰ ਬਾਅਦ 'ਚ ਜਿਹੜੇ ਆਪਣੇ ਕੋਲ ਕਾਰਾਂ ਹੋ ਗਈਆਂ, ਫਿਰ ਕੋਈ ਨਾ ਕੋਈ ਜਾਂਦਾ ਰਹਿੰਦਾ ਸੀ ਕਿਤੇ 2-3 ਮਹੀਨੇ ਜਾਣਾ, ਉਹਨੂੰ ਕਹਿ ਦੇਣ, ਉਹ ਲਿਆ ਦਿੰਦੇ ਸੀ ਵੈਨਕੂਵਰ। ਅਤੇ ਉੱਦਾਂ ਆਪਣੀ ਗਰੋਸਰੀ ਤਾਂ ਇੱਥੇ ਤਾਂ ਨਹੀਂ ਸੀ ਮਿਲਦੀ। ਉਹ ਥੋੜ੍ਹਾ ਬਹੁਤਾ ਜਾਂ ਇੱਥੋਂ ਹੈਰੋਗੇਟ ਉੱਥੇ ਚੱਕੀ ਹੁੰਦੀ ਸੀ, ਉੱਥੋਂ ਆਟਾ ਲਿਆਉਂਦੇ ਹੁੰਦੇ ਸੀ। ਅਤੇ ਜਾਂ ਫਿਰ ਗਰੋਸਰੀ ਜਿਹੜੇ ਦਾਲਾਂ ਦੂਲਾਂ ਤਾਂ ਇਹ ਤਾਂ ਵੈਨਕੂਵਰੋਂ ਮਿਲਦੀਆਂ ਸੀ। ਕਲਗਰੀ ਵੀ ਇੱਕ ਸਪਾਈਸ ਲੈਂਡ ਹੁੰਦੀ ਸੀ ਸਟੋਰ, ਜਾਂ ਉੱਥੋਂ ਕਲਗਰੀ ਤੋਂ ਲਿਆਉਂਦੇ ਹੁੰਦੇ ਸੀ। ਅਤੇ ਇੱਥੇ ਆਪਣੀ ਗਰੋਸਰੀ ਤਾਂ ਹੈ ਹੀ ਨਹੀਂ ਸੀ, ਬਿਲਕੁਲ ਹੀ ਨਹੀਂ ਸੀ। ਉਹ ਵੀ ਆਰਡਰ ਦਿਓ ਤਾਂ ਉਹ ਲਿਆ ਕੇ ਦਿੰਦੇ ਸੀ। Okay. ਉਦੋਂ ਇੱਥੇ ਗੁਰਦੁਆਰਾ ਨਹੀਂ ਸੀ, ਜੋ ਲੋਕਾਂ ਦੀਆਂ in the funeral ਹੋਣੇ ਸੀ, ਜਾਂ ਵਿਆਹ ਸ਼ਾਦੀਆਂ ਇੰਦਾਂ ਦੀਆਂ ਚੀਜ਼ਾਂ, ਫਿਰ ਕੀ ਕਮਿਊਨਿਟੀ ਕਰਦੀ ਸੀ? ਪਹਿਲਾਂ ਜਿੰਨਾ ਚਿਰ ਇੱਥੇ ਸਿੰਗਲ ਰਿਹਾ ਕੋਈ ਵਿਆਹ ਹੋਇਆ ਹੀ ਨਹੀਂ। ਅਸੀਂ ਜਿੰਨਾ ਚਿਰ ਰਹੇ ਹਾਂ, ਡੋਨਲ 71 'ਚ ਅਸੀਂ ਇੱਥੇ ਗੋਲਡਨ ਮੂਵ ਹੋਏ ਹਾਂ, 71 'ਚ। ਅਤੇ ਪਹਿਲਾਂ ਕਿਸੇ ਦਾ ਵਿਆਹ ਕਿਸੇ ਦਾ ਵੀ ਨਹੀਂ ਹੋਇਆ, ਨਾ ਕੋਈ ਨਿਆਣਾ ਹੀ ਸੀ। ਇੱਥੇ ਸੀਗੇ ਪਰ ਇੰਗਲੈਂਡ ਤੋਂ ਜਿਹੜੇ ਮੂਵ ਹੋਏ ਸੀ, they're too young to marry. 71 ਦੇ ਲੇਟ 71 'ਚ ਇੱਥੇ ਅਸੀਂ ਗੋਲਡਨ ਜਦੋਂ ਮੂਵ ਹੋਏ ਹਾਂ, ਅਤੇ ਉਦੋਂ ਬਾਅਦ 'ਚ ਵੀ ਕੋਈ ਵੀ ਨਾ ਕੁਛ ਨਹੀਂ ਸੀ, ਵਿਆਹ ਵੀ ਹੋਇਆ ਹੀ ਨਹੀਂ ਸੀ, ਕੁਛ ਨਹੀਂ ਸੀ। ਉੱਦਾਂ ਆਪਸ ਵਿੱਚ ਹੀ ਇਕੱਠੇ ਹੋ ਕੇ ਉੱਥੇ ਡਾਨਲ ਬਾਜਾ ਢੋਲਕੀ ਆ ਸਾਰੇ ਜਿੱਦਾਂ ਜਿਹਨੂੰ ਆਉਂਦੀ ਸੀ ਉਹ ਇਕੱਠੇ ਹੋ ਜਾਣਾ ਕਿ ਛੁੱਟੀ ਐਤਵਾਰ ਨੂੰ ਜਾਂ ਸ਼ਨੀਚਰਵਾਰ ਨੂੰ, ਫਿਰ ਉੱਦਾਂ ਕੀਰਤਨ ਕੂਰਤਨ ਕਰ ਲੈਂਦੇ ਸੀ। ਅਤੇ ਉੱਦਾਂ ਵਿਆਹ ਨਹੀਂ ਪਹਿਲੋਂ ਕਦੇ, ਪਹਿਲੋਂ ਸਾਰਿਆਂ ਤੋਂ ਪਹਿਲੋਂ ਵਿਆਹ ਸਾਡਾ ਇੱਥੇ ਗੋਲਡਨ 'ਚ ਹੋਇਆ। ਉਹ ਵੀ ਗੁਰਦੁਆਰੇ ਦਾ ਕੋਈ ਸਮਾਨ ਨਹੀਂ ਸੀ, ਪਤੀਲੇ ਬੀੜ ਸਾਰਾ ਕੁਛ ਅਸੀਂ ਲੇਖ ਤੋਂ ਲੈ ਕੇ ਆਏ। ਪਤੀਲੇ ਵੀ? Everything, all that big
Japan or ਸਾਰਾ ਕੁਛ ਲੇਕ ਕੋਚਨ ਤੋਂ 2 ਵਾਰਾਂ ਚੱਲਿਆ ਬੀੜ ਵੀ ਗ੍ਰੰਥੀ ਨੂੰ ਲੇਖ ਤੋਂ ਲਿਆ ਕੇ ਤਾਂ ਇੱਥੇ ਪਹਿਲੀ ਵਾਰ ਕੀਤੀ ਫਿਰ ਉਹਦੇ ਨਾਲ ਹੀ ਉਸੇ ਬੰਦੇ ਨੇ ਫਿਰ ਇੱਕ ਹੋਰ ਬੰਦੇ ਦੀ ਇੱਥੇ ਵੈਰਿੰਗ ਕਰਾਈ ਸੀ ਉਹਦਾ ਨਾਂ ਖਰੇ ਕੀ ਸੀਗਾ ਇਹਨਾਂ ਦੇ ਆ ਮਨਜੀਤ ਜਿਹੜਾ ਗਿਆ ਇਹਨਾਂ ਦੇ ਰਿਲੇਟਿਵ ਸੀਗਾ ਉਹਦੀ ਵੈਰਿੰਗ ਫਿਰ ਉਦੋਂ ਦੂਏ ਦਿਨ ਕਰਕੇ ਫਿਰ ਉਹ ਵਾਪਸ ਗਿਆ ਸੀ ਤੇ ਨਹੀਂ ਤਾਂ ਇੱਥੇ ਬੀੜ ਵੀ ਹੈ ਨਹੀਂ ਸੀ ਕੁਛ ਨਹੀਂ ਸੀ ਤੁਸੀਂ ਉੱਥੇ ਵੈਨਕੂਵਰ ਆਈਲੈਂਡ ਰਹੇ ਫਿਰ ਡੋਨਲਡ ਨਾਲ ਇੱਥੇ ਗੋਲਡਨ ਰਹੇ ਤੁਸੀਂ ਹੋਰ ਕੋਈ ਸ਼ਹਿਰਾਂ ਦੇ ਵਿੱਚ ਵੀ ਰਹੇ ਕੈਨੇਡਾ 'ਚ ਬਰਨਰ ਵੀ ਰਿਹਾ ਮੈਂ ਵੈਨਕੂਵਰ ਵੀ ਰਿਹਾ ਬਰਨਰ ਸੀ ਕੀ ਕੀਤਾ ਮੈਂ ਉੱਥੇ ਮਿਲ 'ਚ ਕੰਮ ਕੀਤਾ ਉੱਥੇ ਫਿਰ ਪਰ ਇੱਥੋਂ ਛੱਡ ਕੇ ਕੰਮ ਗਿਆ ਸੀਗਾ ਫਿਰ get a better job or do something else but ਉੱਥੇ ਲੋਕਾਂ ਦਾ they work 24/7 so ਇਹ ਲਾਈਫ ਨਹੀਂ ਸੀ ਚਾਹੁੰਦੇ ਨਿਆਣੇ kids my wife was here so I come back here then stay I think 2 months maybe with Okanagan Burner okay ਜਦੋਂ ਤੁਸੀਂ ਇੰਡੀਆ ਤੋਂ ਆਏ ਤੁਸੀਂ ਬੈਕ ਵੀ ਗਏ ਇੰਡੀਆ ਨੂੰ ਪਹਿਲੀ ਵਾਰੀ 82 ਚ ਗਏ 68 ਕਿੰਨੇ ਸਾਲਾਂ ਤੋਂ ਬਾਅਦ 68 about 22 years wow yeah okay ਤੁਹਾਡੇ ਕੋਲ ਤੁਸੀਂ ਕਿਸੇ ਨੂੰ ਸਪਾਂਸਰ ਵੀ ਕੀਤਾ ਇੱਥੇ ਕੈਨੇਡਾ ਨੂੰ ਆਉਣ ਲਈ ਪਹਿਲਾਂ ਸਾਰੇ ਤੋਂ ਮੈਂ ਵਾਈਫ ਨੇ ਕੀਤਾ that's it okay nobody else okay ਤੁਹਾਡੇ ਕੋਲ ਹੋਰ ਕੋਈ ਕਹਾਣੀਆਂ ਹੈਗੀਆਂ ਜੋ ਤੁਸੀਂ ਸਾਂਝਾ ਕਰਨਾ ਚਾਹੁੰਦੇ ਆ ਜਿਹੜਾ ਤੁਹਾਨੂੰ ਸਾਨੂੰ ਦੱਸ ਸਕੋਗਾ ਪੰਜਾਬੀ ਕਮਿਊਨਿਟੀ ਲਈ ਲਾਈਫ ਕਿੰਦਾ ਸੀ ਗੋਲਡਨ ਦੇ ਵਿੱਚ ਗੋਲਡਨ ਦੀ ਲਾਈਫ ਜਿਹੜੀ ਆਪਣੇ ਪੰਜਾਬੀ ਕਮਿਊਨਿਟੀ ਦੇ ਬਹੁਤ ਵਧੀਆ ਆਮ ਸ਼ਹਿਰਾਂ ਨਾਲ it's you raise your the kids ਜਿਹੜੇ small town ਚ raise ਹੋਏ ਆ it's totally gold it's better than the big city it's totally different kids they respect all people they know what they're doing they don't do bad things the parents even trust them all the golden kids like not a golden or small community kids they really good kids every one of them as far as we know here all the kids grow up here you go anywhere they talk to you they respect you but big city kids they don't even look at you they are totally different it's really that's only good things in a small community here especially in Golden where we living so our community was so good I can't believe that all good kids it's really nice okay ਤੁਹਾਡੇ ਕੋਲ ਉਦੋਂ ਤੇ ਗੁਰਦੁਆਰਾ ਨਹੀਂ ਸੀ ਹੁਣ ਗੁਰਦੁਆਰਾ ਹੈਗਾ ਵਾ ਹੋਰ ਕੋਈ ਸਟੋਰੀ ਹੈਗੀ ਆ ਕਮਿਊਨਿਟੀ ਦੇ ਵਿੱਚ ਜਿਹੜੀ ਥਾਂ ਪੰਜਾਬੀ ਕਮਿਊਨਿਟੀ ਦੀ ਇੰਪੋਰਟੈਂਟ ਆ ਇੱਥੇ ਹੋਰ ਕਮਿਊਨਿਟੀ 'ਚ ਆਪਣੇ ਲਈ ਆਪਣੀ ਕਮਿਊਨਿਟੀ ਦਾ ਤਾਂ ਹੈ ਨਹੀਂ ਕੋਈ ਜਾਂ ਆਪਣੇ ਲੋਕਾਂ ਦੀਆਂ ਬਿਜ਼ਨਸਾਂ ਦੈਟਸ ਇਟ ਹੋਰ ਉੱਦਾਂ ਤੁਸੀਂ ਟਾਊਨ 'ਚ ਜਿੱਥੇ ਮਰਜ਼ੀ ਜਾਓ ਇਟਸ ਲਾਈਕ ਅ ਫੈਮਿਲੀ everybody knows you they know it we know them and they know us everybody is like a family member here it's a really nice town a nice small town ਇੱਥੇ ਪੰਜਾਬੀ ਕਮਿਊਨਿਟੀ ਦੀ ਜੋ ਤੁਹਾਡੀ ਰਿਲੇਸ਼ਨਸ਼ਿਪ ਆ ਕਿੰਦਾ ਹੋਰ ਕਮਿਊਨਿਟੀਆਂ ਦੇ ਨਾਲ ਇੰਦਾ ਹੋਰ ਕੌਮਾਂ ਦੇ ਨਾਲ we got a good relation with the other community ਦੇ ਨਾਲ ਪੰਜਾਬੀਆਂ ਦੇ ਨਾਲ even white people Italian everybody we don't have it I don't think anybody got a problem here okay ਤੁਹਾਡੇ ਕੋਲ ਕਦੇ ਵੀ ਕੋਈ ਇੰਟਰੈਕਸ਼ਨ ਹੋਇਆ ਜਿਹੜੇ ਫਰਸਟ ਨੇਸ਼ਨਸ ਐਬੋਰੀਜਨਲ ਲੋਕੀ ਆ ਉਹਨਾਂ ਨਾਲ ਇੱਥੇ when we first came here Golden we got a fight in the post office fight in the bar even we got a
when we came from India, ਸਾਡਾ ਫੁੱਫੜ ਦੱਸਦਾ ਹੁੰਦਾ ਕਿ ਨਾ ਸਾਈਡ ਵਾਕ ਤੇ ਨਹੀਂ ਤੁਰਨਾ, ਜੇ ਮੋਰੇ ਗੋਰੇ ਆਉਂਦੇ ਆ ਤੇ ਸਾਈਡ ਵਾਕ ਤੋਂ ਥੱਲੇ ਹੋ ਜਾਓ, ਤੇ ਜੇ ਇਕੱਲੇ ਨੇ ਨਹੀਂ ਜਾਣਾ, ਉਹ ਜਦੋਂ 4-5 ਜਣੇ ਇਕੱਠੇ ਜਾਓ ਤੇ ਉਹ ਜੇ ਤੁਸੀਂ ਇਕੱਲੇ ਜਾਂਦੇ ਤਾਂ ਤੁਹਾਨੂੰ ਕੁੱਟਣਗੇ ਉਹ। ਇੱਥੇ ਫਿਰ ਆਏ ਤਾਂ ਇੱਥੇ ਸਾਡੇ ਨਾਲ ਹੋਇਆ, ਇੱਥੇ ਆਪਣੀ ਕਮਿਊਨਿਟੀ ਦੇ ਬੰਦੇ ਚਿੱਠੀਆਂ ਦੇਖਣ ਗਏ, ਉਹ ਪੋਸਟ ਆਫਿਸ ਗੋਰਿਆਂ ਨੂੰ ਪੜ੍ਹ ਕੇ ਕੁੱਟ ਸਕੇ। ਫਿਰ ਅਸੀਂ ਇੱਥੇ ਗੋਲਡਨ ਆਰਮ ਪੱਬ ਹੁੰਦਾ ਸੀ, ਉੱਥੇ ਅਸੀਂ ਬਾਹਰ 'ਚ ਗਏ ਅਤੇ ਉੱਥੇ ਸਾਡੇ ਨਾਲ ਫਾਈਟ ਹੋਈ। ਪਹਿਲੋਂ ਸੀਗਾ, ਪਰ ਜਦੋਂ ਫਿਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਉਹ ਇੱਥੇ ਰਹਿੰਦੇ ਆ ਜਾਂ ਆਉਂਦੇ ਆ, ਹੌਲੀ ਹੌਲੀ ਫਿਰ ਜਾਣਨ ਲੱਗ ਪਏ। ਫਿਰ ਇਟਸ ਗੈਟਿੰਗ ਨੇਟਿਵ ਦੇ ਨਾਲ ਵੀ ਡੋਨਟ ਹੈਵ ਅ ਪ੍ਰੋਬਲਮ ਵਿਦ ਦ ਨੇਟਿਵ। Okay. Okay, Hor goes to see Ad Carnage. No, that's it. Okay. Okay, thank you, Uncle G.